ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਜੀ ਇੱਥੇ ਨਿਊ ਈਅਰ ਈਵ ਆ। 2020 ਸਾਲ ਦਾ ਆਖਰੀ ਦਿਨ ਆ ਤੇ ਅੱਜ ਰਾਤ ਨੂੰ 2021 ਸਾਲ ਚੜ ਜਾਣਾ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਆ ਕਿ 2021 ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ, ਤੰਦਰੁਸਤੀ ਬਖਸ਼ੇ ਤੇ ਸਾਰੇ ਸੰਸਾਰ ਵਿੱਚ ਅਮਨ ਸ਼ਾਂਤੀ ਹੋਵੇ। ਬਾਕੀ ਜੀ ਆਪਾਂ ਜੇ 2020 ਸਾਲ ਦੀ ਗੱਲ ਕਰੀਏ ਤਾਂ ਇਹ ਸਾਲ ਬਹੁਤੇ ਲੋਕਾਂ ਲਈ ਵਧੀਆ ਨਹੀਂ ਰਿਹਾ। ਕਈ ਲੋਕਾਂ ਦੇ ਬਿਜ਼ਨਸ ਖਰਾਬ ਹੋ ਗਏ, ਜੌਬਸ ਚਲੀਆਂ ਗਈਆਂ ਤੇ ਘਰਾਂ ਵਿੱਚ ਬੰਦ ਹੋ ਗਏ। ਜੇ ਮੈਂ ਆਪਣੀ ਗੱਲ ਕਰਾਂ ਤਾਂ ਮੇਰਾ 2020 ਸਾਲ ਠੀਕ ਸੀਗਾ। ਮੈਂ 2020 ਸਾਲ ਦੇ ਵਿੱਚ ਆਪਣਾ ਨਵਾਂ YouTube ਚੈਨਲ ਸਟਾਰਟ ਕੀਤਾ, ਬਹੁਤ ਸਾਰੇ ਲੋਕਾਂ ਨਾਲ ਜੁੜੀ ਆ ਤੇ ਮੈਨੂੰ ਇਸ ਸਾਲ ਦੇ ਵਿੱਚ ਹੀ ਨਵੇਂ ਸਕੂਲ ਵਿੱਚ ਜੌਬ ਮਿਲੀ ਆ ਤੇ ਮੇਰਾ ਠੀਕ ਸੀਗਾ। ਬਾਕੀ ਜੀ ਦੁੱਖ ਸੁੱਖ ਜ਼ਿੰਦਗੀ ਦੇ ਨਾਲ ਚੱਲਦੇ ਰਹਿੰਦੇ ਨੇ, ਇਹ ਇੱਕ ਜ਼ਿੰਦਗੀ ਦਾ ਪਾਰਟ ਵਾ ਤੇ ਕਦੇ ਦੁੱਖ ਆਉਂਦੇ ਨੇ ਕਦੇ ਸੁੱਖ ਆਉਂਦੇ ਨੇ। ਇਸ ਕਰਕੇ ਮੇਰਾ 2020 ਸਾਲ ਠੀਕ ਸੀਗਾ, ਇੰਨਾ ਮਾੜਾ ਵੀ ਨਹੀਂ ਸੀਗਾ। ਤੇ 6:45 ਦਾ ਟਾਈਮ ਹੋਇਆ ਵਾ, ਹੁਣੇ ਪਟਾਕੇ ਬਹੁਤ ਚੱਲਣ ਲੱਗ ਗਏ। ਸਾਡੇ ਸਟਰੀਟ ਦੇ ਵਿੱਚ ਦੇਖੋ ਕਿੰਨੀਆਂ ਲਾਈਟਸ ਲੱਗੀਆਂ ਹੋਈਆਂ ਨੇਗੀਆਂ, ਉਹ ਘਰ ਤੇ ਵੀ ਲੱਗੀਆਂ ਨੇਗੀਆਂ, ਉੱਧਰ ਸਾਢੇ 7 ਦਾ ਹੀ ਟਾਈਮ ਹੋਇਆ ਵਾ, 7:30 ਦਾ ਵੀ ਨਹੀਂ, 6:45 ਦਾ ਟਾਈਮ ਹੋਇਆ ਵਾ। ਹੁਣੇ ਪਟਾਕੇ ਬਹੁਤ ਚੱਲਦੇ ਨੇਗੇ। ਇਸ ਵਾਰ ਸਟੇਟ ਮੰਨਿਓ ਜਿੰਨਾ ਵੀ ਪ੍ਰੋਗਰਾਮ ਉਹ ਸਾਰਾ ਕੈਂਸਲ ਆ। 10 ਹੀ ਬੱਜੇ ਨੇਗੇ, ਹਜੇ 2 ਘੰਟੇ ਪਏ ਨੇ ਨਵਾਂ ਸਾਲ ਚੜ੍ਹਨ ਵਿੱਚ। ਇੰਨੇ ਜ਼ਿਆਦਾ ਪਟਾਕੇ ਚੱਲ ਰਹੇ ਆ, ਇੰਨਾ ਜ਼ਿਆਦਾ ਫਾਇਰ ਵਰਕ ਹੋ ਰਿਹਾ, ਬਹੁਤ ਹੀ ਜ਼ਿਆਦਾ। ਮਾਲ ਵਿੱਚ ਜਮਾਂ ਅਸੀਂ ਉੱਪਰ ਸਿਖਰ ਤੇ ਜਾਵਾਂਗੇ, ਉੱਪਰੋਂ ਸਾਰਾ ਫਿਰ ਦਿਖਦਾ ਵਾ। ਟੂ ਮਚ ਪੀਪਲ ਆ। ਇੱਥੋਂ ਸਾਰਾ ਵਿਊ ਦਿਖਦਾ ਵਾ ਤੇ ਅਸੀਂ ਇੱਥੋਂ ਦੇਖਾਂਗੇ ਸਾਰਾ ਫਾਇਰ ਵਰਕਸ। ਹੁਣ ਜੀ ਆ ਗਏ ਅਸੀਂ ਮਾਲ ਦੇ ਪਾਰਕਿੰਗ ਲਾਟ ਤੇ, ਸਾਰਿਆਂ ਦੇ ਉੱਪਰ ਇੱਥੇ ਸਾਰਾ ਵਿਊ ਦਿਖਦਾ ਵਾ। ਇਸ ਵਾਰ ਸਟੇਟ ਦਾ ਜਿਹੜਾ ਫਾਇਰ ਵਰਕ ਸੀਗਾ ਉਹ ਕੈਂਸਲ ਹੋ ਗਿਆ ਕੋਵਿਡ ਕਰਕੇ, ਤੇ ਆ ਜੋ ਵੀ ਫਾਇਰ ਵਰਕਸ ਹੋ ਰਿਹਾ ਵਾ ਇਹ ਅਨਲੀਗਲ ਫਾਇਰ ਵਰਕਸ ਆ, ਤੁਸੀਂ ਦੇਖ ਸਕਦੇ ਹੋ। ਤੇ ਮੀਂਹ ਵੀ ਪੈ ਰਿਹਾ ਵਾ ਬਹੁਤ ਜ਼ਿਆਦਾ, ਜਾਣੀ ਕਿ ਹਟ ਗਿਆ ਹੁਣ, ਪਹਿਲਾਂ ਬਹੁਤ ਪੈਂਦਾ ਸੀਗਾ।
ਆ ਜਿੰਨੇ ਵੀ ਤੁਸੀਂ ਅਸਮਾਨ ਵਿੱਚ ਏਰੀਅਲ ਦੇਖਦੇ ਹੋ, ਇਹ ਸਾਰੇ ਇਲੀਗਲ ਨੇਗੇ, ਇਹਨਾਂ ਨੂੰ ਕੋਈ ਵੀ ਨਹੀਂ ਚਲਾ ਸਕਦਾ ਹੈਗਾ। ਸਿਰਫ ਸਟੇਟ ਕੋਲ ਹੀ ਪਰਮਿਟ ਹੁੰਦਾ ਵਾ ਚਲਾਉਣ ਦਾ। ਇਸ ਸਾਲ ਸਟੇਟ ਦਾ ਜਿਹੜਾ ਪ੍ਰੋਗਰਾਮ ਸੀਗਾ ਫਾਇਰ ਵਰਕਸ, ਉਹ ਕੈਂਸਲ ਆ ਕੋਵਿਡ ਕਰਕੇ, ਉਹ ਨਹੀਂ ਹੋਇਆ। ਤੇ ਇੱਥੇ ਬਹੁਤ ਸਾਰਾ ਫਾਇਰ ਵਰਕਸ ਹੋਇਆ ਲੋਕਾਂ ਵੱਲੋਂ ਇਲੀਗਲ। ਸਾਰੇ ਆਈਲੈਂਡ ਦੇ ਵਿੱਚ ਹੀ ਫਾਇਰ ਵਰਕਸ ਹੋ ਰਿਹਾ ਸੀ, ਆਲ ਓਵਰ ਦਾ ਆਈਲੈਂਡ, ਤੁਸੀਂ ਦੇਖ ਸਕਦੇ ਹੋ। ਪਿਛਲੇ ਸਾਲ ਇੰਨਾ ਨਹੀਂ ਸੀਗਾ, ਇਸ ਸਾਲ ਤਾਂ ਬਹੁਤ ਹੀ ਜ਼ਿਆਦਾ ਹੋਇਆ ਵਾ। ਇਸ ਸਾਲ ਤਾਂ 7 ਵਜੇ ਤੋਂ ਹੀ ਸਟਾਰਟ ਹੋ ਗਿਆ, 7 ਵਜੇ ਤੋਂ ਹੀ ਬਹੁਤ ਜ਼ਿਆਦਾ ਫਾਇਰ ਵਰਕਸ ਹੋਣ ਲੱਗ ਗਿਆ ਸੀਗਾ। ਤੇ 1 ਵਜੇ ਤੱਕ ਰਾਤ ਦੇ ਫਾਇਰ ਵਰਕਸ ਹੋਇਆ ਵਾ, 1-1:30 ਵਜੇ ਤੱਕ ਇੰਨਾ ਜ਼ਿਆਦਾ ਫਾਇਰ ਵਰਕਸ ਹੋਇਆ, ਬਹੁਤ ਹੀ ਜ਼ਿਆਦਾ।